दिमाग नहीं है। यात्री ते सूरज की पहली किरण के नाल तुहाडा स्वागत है योधपुर दे विच। ते योधपुर दे विच बाहर जाने तो पहला सवेरे सवेरे 7 बजे है, सवेरे के 7:02 हाले हुए है। तो चाह मैं बनाने लग्या, मैं चाह मैं रखती है तो कुंदन मैनू लगता हजे नहा के नहीं निकलिया। रोज की तरह हूँ भी मतलब मैं नहा के तैयार हो के एक बार टैरिस से जाके उपर पंछियों पुछियों की आवाजा सुन के भी थले आ गया, पर मेरे आने तक भी हले माँ का पुत नहा ही तुरया होगा, पता नहीं एडा की नहाँगा। सो चाह पी के निकलते हैं बाहर तो थानू दिखाने जिते असी रह रहे हैं, तो उस तो बाद एक्सप्लोर करते हैं अच पूरा योधपुर। अपने होटल तो निकल चुके हैं, तो जिदा तुम रोड थानू कुंदन दिखाऊगा कि यह होटल शहर तो मैं तुम्हें जिदा दसिया कि 10-12 किलोमीटर दूर है। इतने नेड़े तेड़े कोई थानू शॉप नहीं मिलेगी, कोई भी चीज़ नहीं मिलेगी, और रस्ता भी पूरा लाइक थोड़ा जहा छोटा थोड़ा जहा डरावना टाइप है कि प्रॉपर जंगल दे विच दी तुहानू एक तरह ना लगेगा कि होके तुहानू गुजरना पेगा, पर बहुत प्यारा एक्सपीरियंस है इतों तक पहुँचन का। सो शहर तो दूर बहुत शांतमई जगह जिथे असी रह रहे हैं बिजलोई पैलेस। तो फिलहाल असी चले हैं कि कल्याण लेक के उत्ते, सानू वेख के होटल वाले भी सवेरे सवेरे कह रहे थे यार किदा दे पागल बंदे आ जिहड़े सवेरे 6 बजे उठे फिरदे आ, तो उन्होंने पता नहीं भी पिंड वाले की उदा ही आदत है सवेरे टाइम ना उठन की। तो सानू जिन्ना यह होंगे कि भीड़ तो बिना जिदा लेक के उत्ते जाना या किसी भी चीज़ सो सानू यह होंगे कि यार भीड़ जिनी घट हो सो सानू बैटर लगता है कि असी व्लॉग तो करना ही करना। सो नाल अपना एक जो पीस लैन के लिए स्पैशली आप कि जाने एक शांति दे लई, सो वो भी कंप्लीट हो जाती है। सवेरे सवेरे थानू पंछियों दी आवाज़ा बहुत बहुत चंगी तरह बहुत चंगे तरीके सुनने लिए मिल जांदियां नेगियां। सो इस करके इदां दी जगह पर खास करके मॉर्निंग जाना चाहिए जिथे बहुत ज़्यादा शांति हो, हर एक पंछी की साउंड कन्ना तक बड़ी क्लीयर पहुँचती रहे। सो फिलहाल असी चलेंगे कल्याण लेक दे उत्ते, सो मिलते हैं कल्याण लेक ते जाके। झील का नाम हुण तक गलत लै रहा है, असल झील का नाम है कायलाना, कायलाना झील। असी कल्याण झील ही कही जाते हैं इनू, हो सकता कल्याण झील जो असी गूगल के उत्ते पाया तो सानू कल्याण झील लगाया सीगा, पर इहदा नाम है कायलाना झील, हो सकता कल्याण लेक कोई होर हो। सो बहुत सोहना इहदा सवेर का जिहड़ा व्यू है, इत्थे तुसीं बोटिंग भी कर सकते हो, बहुत एक स्पीड बोट हैगी है ना, दूसरी भी हैगी है, बहुत प्यारियाँ एक्टिविटीज़ है। सो रीजनेबल प्राइस हैगे है इतों के, सो जे तुसीं आओ तो इत्थे जरूर विजिट करो।
ਸੋ ਅੱਜ ਦੀ ਡੇਟ 'ਚ ਮਹਿਰਾਨਗੜ੍ਹ ਫੋਰਟ ਸਭ ਤੋਂ ਪਹਿਲਾਂ ਪਹੁੰਚਣ ਵਾਲੇ ਟੂਰਿਸਟ ਅਸੀਂ ਹਾਂ। ਤੁਸੀਂ ਦੇਖ ਸਕਦੇ ਹੋ ਪਾਰਕਿੰਗ ਦੇ ਵਿੱਚ ਸਿਰਫ ਅਤੇ ਸਿਰਫ ਸਾਡੀ ਗੱਡੀ ਹਲੇ ਆਈ ਹੈ। ਸੋ ਇਹਨੂੰ ਕਹਿੰਦੇ ਆ ਛੇਤੀ ਉੱਠਣ ਦਾ ਫਾਇਦਾ। ਅਤੇ ਉਹ ਵਿਚਾਰੇ ਨੇ ਕਹਿਤਾ ਵੀ ਕੋਈ ਗੱਲ ਨਹੀਂ ਯਾਰ, ਜੇ ਤੁਸੀਂ ਪਹਿਲਾਂ ਆ ਗਏ ਤਾਂ ਚਲੇ ਜਾਓ। ਕਹਿੰਦਾ ਖੁੱਲ੍ਹ ਗਿਆ ਤੁਹਾਡੇ ਲਈ, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਮੈਨੂੰ ਲੱਗਦਾ ਹਲੇ ਫਿਲਹਾਲ ਇੱਕ ਡੇਢ ਘੰਟੇ ਲਈ ਅਸੀਂ ਇਕੱਲੇ ਹੀ ਇਹਨੂੰ ਦੇਖਾਂਗੇ ਅਤੇ ਉਸ ਤੋਂ ਬਾਅਦ 'ਚ ਦੇਖਦੇ ਹਾਂ ਕੀ ਬਣਦਾ। ਸੋ ਰਾਜਾ ਸਾਹਿਬ ਆ ਰਹੇ ਹਾਂ ਹਮ ਕੁੰਦਨ ਜੀ ਕੇ ਸਾਥ ਜੀ। ਐਂਟਰ ਹੋ ਚੁੱਕੇ ਹਾਂ। ਜਿਹੜੀ ਉਹਨਾਂ ਨੇ ਸਾਡੇ ਤੋਂ ਐਂਟਰੀ ਟਿਕਟ ਲਈ ਹੈ 150 ਰੁਪਇਆ ਪਰ ਪਰਸਨ, ਯਾਨੀ ਕਿ ਅਸੀਂ ਦੋ ਬੰਦਿਆਂ ਦਾ 300 ਰੁਪਇਆ ਉਹਨਾਂ ਨੇ ਲਿਆ ਅਤੇ ਪਾਰਕਿੰਗ ਦੇ ਪੈਸੇ ਅੱਡ ਦਿੱਤੇ ਆ। ਸੋ ਸੁਬਹਾ ਸੁਬਹਾ ਦਾ ਜਿਹੜਾ ਮਾਹੌਲ ਹੈ, ਹਾਲੇ ਇੱਥੇ ਸਫਾਈਆਂ ਵਗੈਰਾ ਅੰਦਰ ਚੱਲ ਰਹੀਆਂ ਨੇ ਹੈਗੀਆਂ। ਇੱਥੇ ਬਹੁਤ ਜ਼ਿਆਦਾ ਮੰਦਰ ਨੇ, ਕੁੰਦਨ ਨੂੰ ਦੱਸਿਆ ਸੀਗਾ ਉਹਨਾਂ ਨੇ। ਕੁੰਦਨ ਕਿੰਨੇ ਮੰਦਰ ਨੇ? ਮੈਨੂੰ 3-4 ਨਾਮ ਦੱਸੇ, ਹੋਰ ਵੀ ਹੋ ਸਕਦੇ ਵੈਸੇ। ਓਕੇ ਹਾਂਜੀ, ਬਟ ਮੈਨੂੰ ਇਹ ਲੱਗਦਾ ਕਿ ਹੁਣ ਤੱਕ ਆਪਾਂ ਜਿੱਦਾਂ ਆਪਾਂ ਜੈਪੁਰ ਗਏ ਹਾਂ ਜਾਂ ਬਾਕੀ ਦੇ ਫੂਡ ਤੋਂ ਬਹੁਤ ਜ਼ਿਆਦਾ ਅਲੱਗ ਹੈ ਇੱਥੋਂ ਦੀਆਂ ਜਿਹੜੀਆਂ ਵਾਈਬਸ ਆ ਨਾ। ਹਾਂਜੀ, ਬਹੁਤ ਜ਼ਿਆਦਾ ਪੋਜ਼ਿਟਿਵ, ਬਹੁਤ ਜ਼ਿਆਦਾ ਐਨਰਜੈਟਿਕ ਫੀਲ ਹੈ ਅਤੇ ਮੈਂਟੇਨ ਵੀ ਬਹੁਤ ਵਧੀਆ ਰੱਖਿਆ, ਬਹੁਤ ਪਿਆਰਾ ਮੈਂਟੇਨ ਕੀਤਾ ਹੋਇਆ, ਬਹੁਤ ਅੱਛਾ ਸਿਸਟਮ ਹੈ। ਜਿਹੜਾ ਜੈਪੁਰ ਫੂਡ ਆਪਾਂ ਗਏ ਸੀ ਉਸ ਤੋਂ ਫਾਰ ਬੈਟਰ ਜਿਹੜਾ ਇਹਦਾ ਹੈਗਾ, ਕਿਉਂਕਿ ਇਹਦਾ ਵੀ ਮੇਨ ਕਾਰਨ ਇੱਕ ਹੈ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਮੰਦਰ ਨੇ ਔਰ ਬਹੁਤ ਜ਼ਿਆਦਾ ਸ਼ਰਧਾ ਦੇ ਨਾਲ ਲੋਕ ਇੱਥੇ ਆਉਂਦੇ ਆ। ਅਸੀਂ ਖੜ੍ਹੇ ਹਾਂ ਸ਼ਿੰਗਾਰ ਚੌਂਕ ਦੇ ਵਿੱਚ, ਜੋ ਕਿ ਫੋਰਟ ਦੇ ਅੰਦਰ ਇੱਕ ਜਗ੍ਹਾ ਬਣੀ ਹੋਈ ਹੈ। ਇੱਥੇ ਲਿਖਿਆ ਹੋਇਆ ਕਿ ਰਾਠੌਰ ਰਾਜਵੰਸ਼ ਕੇ ਸ਼ਾਸਕੋਂ ਕਾ ਰਾਜ ਤਿਲਕ ਸਥਲ। ਜਿਹੜੇ ਰਾਠੌਰ ਰਾਜਵੰਸ਼ ਦੇ ਬੱਚੇ, ਉਹਨਾਂ ਦੇ ਸ਼ਾਸਕ ਜਿਹੜੇ ਨਵੇਂ ਆਉਣ ਵਾਲੇ ਸੀ, ਇੱਥੇ ਇਸ ਚੇਅਰ ਦੇ ਉੱਤੇ ਬਿਠਾ ਕੇ ਉਹਨਾਂ ਦਾ ਰਾਜ ਤਿਲਕ ਕੀਤਾ ਜਾਂਦਾ ਸੀਗਾ। ਸੋ ਇਹ ਇੱਥੇ ਜਗ੍ਹਾ ਬਣੀ ਹੋਈ ਹੈ ਜਿੱਥੇ ਬਿਠਾ ਕੇ ਉਹਨਾਂ ਦਾ ਰਾਜ ਤਿਲਕ ਕੀਤਾ ਜਾਂਦਾ ਸੀਗਾ। ਅਤੇ ਇਹ ਉਸ ਤੋਂ ਬਾਅਦ ਦੇਖੋ ਤੁਸੀਂ ਸਾਰੀਆਂ ਫੋਟੋ ਲੱਗੀਆਂ ਹੋਈਆਂ। ਸਾਰੀਆਂ ਪਾਲਕੀਆਂ ਨੇ, ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰੋਪਰ ਕਿੰਨਾ ਉਹ ਲੈ ਕੇ ਜਾਂਦੇ ਸੀਗੇ। ਸਾਰੀਆਂ ਪੇਂਟਿੰਗ ਦੇ ਜ਼ਰੀਏ ਤੁਹਾਨੂੰ ਦਿਖਾਇਆ ਗਿਆ। ਕੁੰਦਨ ਚੱਕਣ ਵਾਲੇ ਬੰਦਿਆਂ ਦਾ ਬੁਰਾ ਹਾਲ ਕਰ ਦਿੰਦੇ ਹੋਣਗੇ ਭਾਜੀ, ਹਰ ਚੜ੍ਹਾਈ ਆਵੇ ਖਾਲੀ ਬੰਦੇ ਨਹੀਂ ਚੜ੍ਹ ਪਾ ਰਹੇ। ਖਾਲੀ ਚੜ੍ਹਦੇ ਚੜ੍ਹਦੇ ਕਿੰਨੇ ਔਖੇ ਹੋ ਗਏ, ਪਹਿਲਾਂ ਖੱਜਲ ਹੀ ਕਰਦੇ ਸੀ ਕੁੱਲ ਮਿਲਾ ਕੇ। ਮੈਨੂੰ ਲੱਗਦਾ ਡਾਈਟ ਸਮਝ ਗਈ, ਮੈਂ ਜਿੰਨੇ ਰਾਜਿਆਂ ਦੀਆਂ ਵੀ ਫੋਟੋਆਂ ਦੇਖੀਆਂ ਨੇ ਹੈਗੀਆਂ, ਮਤਲਬ ਹੁਣ ਤਾਂ ਇੱਦਾਂ ਹੁਣ ਆ ਗਿਆ ਆਹ ਟਸ਼ਨ ਪੱਕਾ ਹੁੰਦਾ ਸੀ ਇਹਨਾਂ ਦਾ। ਇੱਥੇ ਲਿਖਿਆ ਹੋਇਆ ਸੀਗਾ ਕਿ 100 ਰੁਪਏ ਦੇ ਵਿੱਚ ਆਪਣੀ ਜਿਹੜੀ ਰਾਜਸਥਾਨੀ ਪੱਗ ਹੈ ਉਹ ਬੰਨਣਗੇ। ਸੋ ਮੈਂ ਕਿਹਾ ਇਹ ਐਕਸਪੀਰੀਅੰਸ ਜ਼ਰੂਰ ਕਰਨਾ ਚਾਹੀਦਾ ਤੁਸੀਂ ਇੱਥੇ। ਚਲੋ ਇਹ ਕਿੰਨੇ ਮੀਟਰ ਕੀ ਹੈ? 9 ਮੀਟਰ ਕੀ ਹੈ ਇਹ ਜੋ ਹਮਾਰੇ ਸਿਰ ਪਰ ਅਭੀ ਬਾਂਧੀ ਜਾਏਗੀ? ਚੀਜ਼ਾਂ ਦੱਸਦੀਆਂ।
फूल महल क्या होता था यहाँ पे? मुझे नाच गया नाच गया डांस नहीं बोल। ਵਟਾ ਸ਼ੀਸ਼ ਮਹਿਲ ਮਤਲਬ ਕਿਆ ਕੰਮ ਕੀਤਾ ਹੋਇਆ ਲੋਕਾਂ ਨੇ ਜਿਹੜੇ ਇਹਦੇ ਕਾਰੀਗਰ ਸੀ ਜਿਨ੍ਹਾਂ ਨੇ ਬਣਾਇਆ ਹੋਊਗਾ ਸੋ ਇਹ ਸੀਗਾ ਸ਼ੀਸ਼ ਮਹਿਲ ਮਤਲਬ ਕਿਆ ਕਾਰੀਗਰੀ ਕੀਤੀ ਹੋਈ ਆ ਜਿਨ੍ਹਾਂ ਕਾਰੀਗਰਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਬਣਾਇਆ ਔਰ ਬਹੁਤ ਸੋਹਣਾ ਔਰ ਇਹਦਾ ਮੈਂਟੇਨ ਰਹਿਣ ਦਾ ਇੱਕ ਕਾਰਨ ਇਹ ਵੀ ਹੈ ਕਿ ਇੱਥੇ ਦੇ ਰਾਜਾਂ ਵਾਲੇ ਹੈਗੇ ਆ ਸੋ ਜਿਨ੍ਹਾਂ ਕਰਕੇ ਬਹੁਤ ਜ਼ਿਆਦਾ ਮੈਂਟੇਨ ਆ ਇਹ ਫੋਰਟ ਕਿਉਂਕਿ ਖੁਦ ਜਿਹੜਾ ਮਾਰਵਾੜ ਦਾ ਜਿਹੜਾ ਅਗਲਾ ਬਾਦਸ਼ਾਹ ਜਿਹੜਾ ਹੁਣ ਇੱਥੇ ਪ੍ਰੈਜੈਂਟ ਆ ਉਹ ਸਾਰੀ ਟੇਕ ਕੇਅਰ ਇਹਦੀ ਖੁਦ ਕਰਦੇ ਆ ਸੋ ਇਸ ਕਰਕੇ ਵੈਲ ਮੈਂਟੇਨਡ ਆ ਔਰ ਇੱਥੋਂ ਦਾ ਜਿਹੜਾ ਸਟਾਫ ਆ ਉਹ ਬਹੁਤ ਪੋਜ਼ਿਟਿਵ ਆ ਸੋ ਚੱਲਦੇ ਆ ਅੱਗੇ ਅੰਦਰ ਸ਼ੋਪਿੰਗ ਦੇ ਲਈ ਬਹੁਤ ਪਿਆਰਾ ਸਮਾਨ ਆ ਜਦੋਂ ਤੁਸੀਂ ਫੋਰਟ ਤੋਂ ਵਾਪਸੀ ਕਰਦੇ ਹੋ ਤਾਂ ਲਾਸਟ ਵਾਲਾ ਜਿਹੜਾ ਮਿਊਜ਼ੀਅਮ ਹੈਗਾ ਸ਼ੋਪ ਮਿਊਜ਼ੀਅਮ ਉੱਥੋਂ ਅਸੀਂ ਇਹ ਟੀ ਸ਼ਰਟ ਬਾਏ ਕੀਤੀ ਸਾਨੂੰ ਬਹੁਤ ਸੋਹਣੀ ਲੱਗੀ ਅਤੇ ਸਾਨੂੰ ਲੱਗਿਆ ਕਿ ਠੀਕ ਹੈ ਇੱਥੇ ਆਏ ਹਾਂ ਤਾਂ ਲੈ ਲੈਣੀ ਚਾਹੀਦੀ ਹੈ ਦੇਖੋ ਇਹਦਾ ਲਿਖਿਆ ਵੀ ਹੋਇਆ ਅਤੇ ਜੋਧਪੁਰ ਵੀ ਲਿਖਿਆ ਹੋਇਆ ਬਾਕੀ ਐਂ ਨਾਲੇ ਸਾਡੇ ਕੋਲ ਕੱਪੜੇ ਹੈ ਵੀ ਨਹੀਂ ਸੀਗੇ ਇੱਕੋ ਟੀ ਸ਼ਰਟ ਦੋ ਟੀ ਸ਼ਰਟਾਂ ਲੈ ਕੇ ਆਏ ਹੋਵਾਂਗੇ ਪਹਿਲਾਂ ਅਸੀਂ ਅਤੇ ਸੋਚਿਆ ਚੇਂਜ ਕਰ ਲਈਏ ਸੋ ਫਾਈਨਲੀ ਅਸੀਂ ਚੇਂਜ ਕਰ ਲਈ ਹੁਣ ਭੁੱਖ ਬਹੁਤ ਲੱਗੀ ਆ ਅਤੇ ਸੋਚਦੇ ਹਾਂ ਕਿ ਇੱਥੇ ਕੁਛ ਖਾਧਾ ਜਾਵੇ ਬਾਲਾ ਖੰਮੜ ਖੰਮੜ ਘੋੜਾ ਹੂ